ਡੋਡਾ ਸ਼ਰੀਫ ਆਕੇ ਚੋਲੀ ਖਾਲੀ ਨਹੀਂ ਰਹਿੰਦੀ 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 ਅਹਿਮਦ ਸ਼ਾਹ ਦੀ ਨਜ਼ਰ ਜਿਹਦੇ ਉੱਤੇ ਪੈਂਦੀ ਅਹਿਮਦ ਸ਼ਾਹ ਦੀ ਨਜ਼ਰ ਜਿਹਦੇ ਉੱਤੇ ਪੈਂਦੀ ਬੁੱਲ ਪੀਰ ਦੀ ਨਜ਼ਰ ਜਿਹਦੇ ਉੱਤੇ ਪੈਂਦੀ ਸੈਦ ਮੀਰ ਦੀ ਨਜ਼ਰ ਜਿਹਦੇ ਉੱਤੇ ਪੈਂਦੀ ਅਹਿਮਦ ਸ਼ਾਹ ਸਰ ਜਿਹਦੇ ਉੱਤੇ ਪੈਂਦੀ ਮੁਹੰਮਦ ਸ਼ਫੀ ਦੀ ਨਜ਼ਰ ਜਿਹਦੇ ਉੱਤੇ ਪੈਂਦੀ ਅਹਿਮਦ ਸ਼ਾਹ ਦੀ ਨਜ਼ਰ ਜਿਹਦੇ ਉੱਤੇ ਪੈਂਦੀ ਹੈਦਰ ਸ਼ਾਹ ਦੀ ਨਜ਼ਰ ਜਿਹਦੇ ਉੱਤੇ ਪੈਂਦੀ ਪੰਜੇ ਪੀਰਾਂ ਦੀ ਨਜ਼ਰ ਪੈ ਗਈ ਫਿਰ ਕੀ ਹੋਇਆ ਕੰਮ ਕਦੀ ਉਹਨਾਂ ਦੇ ਨੀ ਫਿਰ ਅੜਦੇ ਕੰਮ ਕਦੀ ਉਹਨਾਂ ਦੇ ਨੀ ਫਿਰ ਅੜਦੇ ਕੰਮ ਕਦੀ ਉਹਨਾਂ ਦੇ ਨੀ ਫਿਰ ਅੜਦੇ ਅਹਿਮਦ ਸ਼ਾਹ ਜੇ ਅਫੀਰ ਜਿਹੜੇ ਫੜਦੇ ਅਹਿਮਦ ਸ਼ਾਹ ਜੇ ਅਫੀਰ ਜਿਹੜੇ ਫੜਦੇ ਅੱਲਾ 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 ਕਰਦੇ ਅਹਿਮਦ ਸ਼ਾਹ ਜੇ ਅਫੀਰ ਜਿਹੜੇ ਫੜਦੇ ਕੇ ਇਹਨਾਂ ਦਾ ਮਿਸ਼ਨ ਸੋਹਣੇ ਦਾ ਚਰਚਾ ਵਧਾਉਣਾ ਏ ਇਹਨਾਂ ਦਾ ਮਿਸ਼ਨ ਸੋਹਣੇ ਦਾ ਚਰਚਾ ਵਧਾਉਣਾ ਏ ਕਰ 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 ਸੋਹਣੇ ਦੀਆਂ ਮਹਿਲਾਂ ਸਜਾਉਣਾ ਏ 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 ਕੇ ਇਹਨਾਂ ਦਾ ਮਿਸ਼ਨ ਸੋਹਣੇ ਦਾ ਚਰਚਾ ਵਧਾਉਣਾ ਏ ਕਰ ਕਰ ਸੋਹਣੇ ਦੀਆਂ ਮਹਿਲਾਂ ਸਜਾਉਣਾ ਏ ਫੈਜ਼ ਸਾਰੇ ਨੇ ਸਿੱਦੀਕੇ ਅਕਬਰ ਦੇ ਫੈਜ਼ ਸਾਰੇ ਸਿੱਦੀਕੇ ਅਕਬਰ ਦੇ ਫੈਜ਼ ਸਾਰੇ ਸਿੱਦੀਕੇ ਅਕਬਰ ਦੇ ਫੈਜ਼ ਸਾਰੇ ਨੇ ਸਿੱਦੀਕੇ ਅਕਬਰ ਦੇ ਫੈਜ਼ ਸਾਰੇ ਨੇ ਮੌਲਾ ਹੈਦਰ ਦੇ ਫੈਜ਼ ਸਾਰੇ ਨੇ ਜੀ ਮੌਲਾ ਹੈਦਰ ਦੇ ਅਹਿਮਦ ਸ਼ਾਹ ਜੇ ਅਫੀਰ ਜਿਹੜੇ ਫੜਦੇ ਬੁੱਲ ਪੀਰ ਜੇ ਅਫੀਰ ਜਿਹੜੇ ਫੜਦੇ ਅੱਲਾ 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 ਬੁੱਲ ਪੀਰ ਜੇ ਅਫੀਰ ਜਿਹੜੇ ਫੜਦੇ ਬਸ ਹੈ ਪੰਜ ਨਾਂ ਲੈਣੇ ਨੇ ਮੈਂ ਤੇ ਪੰਜ ਵਾਰੀ ਤੁਸੀਂ ਕਹਿਣਾ ਹੱਕੇ ਕੀ ਕਹਿਣਾ ਹੈ ਕੀ ਕਹਿਣਾ ਹੈ ਕਿ ਅੱਲਾ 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 ਹਰ ਵੇਲੇ ਕਰਦੇ ਗੁੱਲ ਪੀਰ ਜਿਹਾ ਪੀਰ ਜਿਹੜੇ ਫੜਦੇ ਹੱਥੇ ਹੱਥ ਗੁੱਲ ਪੀਰ ਜਿਹਾ ਪੀਰ ਜਿਹੜੇ ਫੜਦੇ ਸੈਦ ਮੀਰ ਜਿਹਾ ਪੀਰ ਜਿਹੜੇ ਫੜਦੇ ਮੁਹੰਮਦ ਸ਼ਫੀ ਜਿਹਾ ਪੀਰ ਜਿਹੜੇ ਫੜਦੇ ਉਹ ਹੈਦਰ ਸ਼ਾਹ ਜਿਹਾ ਪੀਰ ਜਿਹੜੇ ਫੜਦੇ ਚੁੱਕੇ ਅਹਿਮਦ ਸ਼ਾਹ ਜਿਹਾ ਪੀਰ ਜਿਹੜੇ ਫੜਦੇ ਬੋਲੋ ਹੱਕ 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 ਮੇਰਾ ਮੁਰਸ਼ਿਦ ਸੋਹਣਾ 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 ਅਹਿਮਦ ਸ਼ਾਹ ਸੋਹਣਾ ਗੁੱਲ ਪੀਰ ਸੋਹਣਾ ਅਹਿਮਦ ਸ਼ਫੀ ਸੋਹਣਾ ਹੈਦਰ ਸ਼ਾਹ ਸੋਹਣਾ ਸੈਦ ਮੀਰ ਸੋਹਣਾ ਮੇਰਾ ਮੁਰਸ਼ਿਦ ਸੋਹਣਾ ਮੇਰਾ ਮੁਰਸ਼ਿਦ ਸੋਹਣਾ ਮੇਰਾ
ਮੁਰਸ਼ਿਦ ਸੋਨਾ ਮੇਰਾ ਮੁਰਸ਼ਿਦ ਸੋਨਾ ਸੋਨਾ ਐਨੀ ਮੈਂ ਮੇਰਾ ਮੁਰਸ਼ਿਦ ਮੁਰਸ਼ਾ ਉੱਚਿਆ ਦੇ ਸਕਦਾ ਬਗਦਾਦ ਸ਼ਹਿਰ ਤਾਕਤ ਨਹੀਂ ਰਹੀ ਰੱਬੇ ਕਾਬਾ ਦੀ ਇੱਜ਼ਤ ਦੀ ਕਸਮ ਜਿਸ ਵਲੀਆਂ ਦੇ ਪੀਰ ਦਾ ਹੁਣ ਨਾਂ ਲੈਣ ਲੱਗਾ ਜਿਹਦਾ ਹੱਥ ਮੇਰੇ ਆਕਾ ਨੇ ਆਪਣੇ ਹੱਥ 'ਚ ਥਮਾ ਕੇ ਤੇ ਹੱਥ ਬੁਲੰਦ ਕਰਕੇ ਸਾਰਿਆਂ ਦਾ ਮੌਲਾ ਬਣਾਇਆ ਮੈਂ ਵੇਖਣਾ ਚਾਹੁੰਦਾ ਕਿ ਉਹਦਾ ਨਾਂ ਸੁਣ ਕੇ ਕੌਣ ਕਹਿੰਦਾ ਹੱਕੇ ਮੌਲਾ ਅਲੀ ਸੋਨਾ ਚੁੱਪ ਕਰ ਮਹਿਰ ਅਲੀ ਅਲੀ ਖਵਾਜਾ ਸਾਹਿਬ ਸੁਲਤਾਨ ਬਾਹੂ ਅਬਦੁੱਲਾ ਸ਼ਾਹ ਗਾਜ਼ੀ ਸਾਰੇ ਪੀਰ ਗੌਸੇ ਆਜ਼ਮ ਜਿਹਦੀ ਵਜ੍ਹਾ ਨਾਲ ਸੋਹਣੇ ਨੇ ਉਹਦਾ ਨਾਂ ਲੈਣ ਲੱਗਾ ਜੇ ਹੁਣ ਕੋਈ ਚੁੱਪ ਰਿਹਾ ਤੇ ਫਿਰ ਉਸ ਤੋਂ ਵੱਡਾ ਬਖੀਲ ਦੁਨੀਆ 'ਚ ਨਹੀਂ ਹੋਏਗਾ ਕਿਉਂਕਿ ਜਿਹਦੇ ਸਦਕੇ ਰੱਬ ਨੇ ਤੁਹਾਨੂੰ ਜ਼ੁਬਾਨ ਦਿੱਤੀ ਹੈ ਅੱਜ ਉਹ ਜ਼ੁਬਾਨ ਤੇ ਨਬੀ ਦਾ ਨਾਂ ਸੁਣ ਕੇ ਇਸ ਤਰ੍ਹਾਂ ਉੱਚੀ ਆਵਾਜ਼ ਨਾਲ ਹੱਕੇ ਕਵੋ ਕਿ ਮੇਰੇ ਆਕਾ ਵੀ ਰਾਜ਼ੀ ਹੋ ਜਾਣ ਹਾਂ ਮਦੀਨੇ ਵਾਲਾ ਸੋਹਣਾ ਸੋਲਾ ਯਾ ਹਬੀਬੀ ਸਲਾਮ